ਅੱਜ ਤੁਹਾਨੂੰ ਦੱਸਦਾ 18 ਲੱਖ ਦਾ ਘਰ 11 ਲੱਖ ਦੇ ਵਿੱਚ ਕਿਵੇਂ ਅਫੋਰਡ ਕਰਨਾ ਹੈ। ਇਸ ਘਰ ਦੇ ਵਿੱਚ ਜਿਹੜੀ ਬੇਸਮੈਂਟ ਹੈ ਉਹੀ $3500 ਰੈਂਟ ਕੱਢਦੀ ਹੈ। ਇਸ ਘਰ ਦੇ ਵਿੱਚ ਮਾਡਲ ਹਾਊਸ ਰੋਜ਼ ਹੈਵਨ ਦਾ 2 ਲੱਖ ਤੋਂ ਜ਼ਿਆਦਾ ਡਾਲਰ ਦਾ ਸਿਰਫ ਅਪਗ੍ਰੇਡਸ ਹੀ ਨੇ। ਆਓ ਘਰ ਦਾ ਟੂਰ ਚੈੱਕ ਕਰੀਏ।